चलते चलते जहाँ पहुँचे हैं, ये जो है यूनाइटेड साइकिल एंड पार्ट मैन्युफैक्चर एसोसिएशन के यहाँ पर दफ्तर में चुनाव का जो इस समय माहौल बन रहा है, जहाँ पर जितने भी साइकिल मैन्युफैक्चरर हैं, इंडस्ट्री वाले हैं, वो अपना अपना वोट डालने के लिए जो चुनाव में कैंडिडेट लड़ेंगे उनके हक में प्रचार करने के लिए अभी से तैयारियां शुरू हो चुकी हैं। अखबारों में खबरें लगने लगी हैं और हमारे जैसे चैनल वाले हैं वो भी यहाँ पर आने लगे हैं, क्योंकि हम जहाँ जाते हैं वहाँ पर हम अपने दम दिखाते हैं। ना हम किसी से ऐड लेते हैं, ना ही हम किसी से पैसा लेते हैं। जो कुछ होता है वही दिखा कर चले जाते हैं। चलते हैं अंदर, चल के प्रधान जी से मिलते हैं, क्योंकि हमको भी वही समझ लेते हैं। जो 500 लेने वाला है, जो कोई ऐड लेने वाला पत्रकार होगा, जो कोई चैनल वाला होगा, जो कोई वेब चैनल वाला होगा, हम वो नहीं हैं। चल कर अंदर देखते हैं वो क्या कहते हैं प्रधान जी। और चलते चलते असी रुक गए हैं यूनाइटेड साइकिल यूनिट गल उठते किसी काम से, तो मैं पता लग गया भी अखबार भी खबर वगैरह पढ़ी दी या होर भी किसी चैनल वगैरह से सानू पता लग जाता है भी चुनाव जोड़े है जल्द हो जा रहे हैं। तो जोड़े ग्रुप ने, दो तीन जिन्हें भी ग्रुप ने यूनाइटेड साइकिल इंडस्ट्री, तो बाकी सारे जानते कि साइकिल सारा जिन्ना भी दुनिया के खासकर हिंदुस्तान के सारा लुधियाने से सप्लाई किया जाता है। और जो साइकिल ने उन्होंने प्रधान ने इस टाइम यूनाइटेड साइकिल के चावला साहब। सत श्रीकाल जी। सत श्रीकाल भाजी। अच्छा सर, गल इंज है कि जो हम चुनाव हो रहे हैं, कुछ लोग कह रहे हैं कि पहले तो सैकटरी भी होंदा सी, ज्वाइंट सैकटरी होंदा सी, कैशियर भी होंदा सी, सारे अलग अलग जे फार्म भरे जाते सी, अलग अलग कंटेस्ट करते सीगे। तुसी नया रूल लैके आ रहे हो भी आपां इन्ना खर्चा नहीं करना है, एक प्रेजीडेंट होगा और जो जाने के बाद टीम बना लूगा, की गल है? सही है सर। पहले तो मैं तुहाडे सारे दर्शकों को प्यार भरी सत श्रीकाल जी। तुहाडी बड़ी मेहरबानी कि तुसी एसोसीएशन च आए हो। एक मैं करैक्ट कर दिया कि 54 साल पुरानी संस्था एशिया की सब तो वड्डी, तो मैं नाम करैक्ट कर दिया, तो पूरा नाम हैगा यूनाइटेड साइकिल एंड पार्ट्स मैनुफैक्चरर्स एसोसीएशन, इंडस्ट्री नहीं होंदा है। दूसरी गल, हर 2 साल बाद डेमोक्रेटिक ढंग में चोण होंदी है, समय समय सिर संविधान के मुताबिक तरमीमा होंदिया रहिंदिया ने। बाकी तुसीं इलैक्शन की गल की, हल्ते कोई इलैक्शन अनाउंस ही नहीं हुई, ਇਹਦੀ ਗੱਲ ਦਾ ਮੈਂ ਕੀ ਜਵਾਬ ਦੇ? ਅੱਛਾ, ਯਾਨੀ ਕਿ ਕਹਿਣ ਦਾ ਮਤਲਬ ਉਹਦੀ ਰਿਊਮਰ, ਯਾਨੀ ਕਿ ਗੱਲਾਂ ਲੋਕ ਫਲਾਈ ਜਾ ਰਹੇ ਨੇ, ਯਾਨੀ ਕਿ ਦੂਜੇ ਨੂੰ ਡਾਊਨ ਜਾਂ ਅਪ ਕਰਨ ਦੇ ਲਈ ਇੱਦਾਂ ਦੀ ਗੱਲਾਂ ਹੋ ਰਹੀਆਂ ਨੇ? ਸਰ ਮੈਂ ਤੁਹਾਨੂੰ ਕਰੈਕਟ ਕਰਦੇ ਹਾਂ, ਸਾਡੇ ਬੜੇ ਅਸੀਂ ਕੰਟਰੋਲ ਲੈਂਗੁਏਜ ਗੱਲ ਕਰਦੇ ਹਾਂ। ਹਾਂਜੀ, ਕੋਈ ਬਦਨਾਮ ਨਹੀਂ ਸਾਡੇ 'ਚ, ਕੋਈ ਕਿਸੇ ਨਹੀਂ ਕਰਦਾ। ਹਾਂਜੀ, ਸਾਰੇ ਅਸੀਂ ਭਰਾ ਹੈਗੇ ਹਾਂ। ਹਾਂਜੀ, ਜਦੋਂ ਇਲੈਕਸ਼ਨ ਆਏਗੀ ਉਦੋਂ ਜਵਾਬ ਇਹਦੇ 'ਚ ਜੋ ਡਿਸਾਈਡ ਹੋਏਗਾ, ਜਿਹਨੇ ਫਾਰਮ ਭਰਨੇ ਹੈ ਉਹ ਇਲੈਕਸ਼ਨ ਲੜ ਸਕਦਾ। ਜਿਹੜੀ ਕੋਈ ਸੰਵਿਧਾਨ ਦੀ ਤਰਮੀਮ ਦੀ ਤੁਸੀਂ ਗੱਲ ਕਰਦੇ ਹੋ, ਬਦਲਾਓ ਮੈਂ ਨਹੀਂ ਕਰ ਰਿਹਾ ਜੀ। ਆਲਰੇਡੀ ਪਹਿਲੇ ਚੰਦਾ 250 ਰੁਪਏ ਸੀਗਾ, ਤਰਮੀਮ ਕਰਾਈ ਗਈ, 500 ਰੁਪਏ ਕੀਤਾ ਗਿਆ, ਫਿਰ 500 ਰੁਪਏ ਨੂੰ ਵਧਾ ਕੇ 1000 ਰੁਪਏ ਕੀਤਾ ਗਿਆ, ਉਹ ਵੀ ਤਰਮੀਮ ਆਈ ਹੈ ਸੰਵਿਧਾਨ ਦੇ ਮੁਤਾਬਕ। ਪਹਿਲੇ ਇਲੈਕਸ਼ਨ 1 ਸਾਲ ਦੀ ਹੁੰਦੀ ਸੀਗੀ, ਫਿਰ ਉਹ ਇਲੈਕਸ਼ਨ 2 ਸਾਲ ਦੀ ਕਰਾਈ ਗਈ, ਉਹ ਵੀ ਤਰਮੀਮ ਕਰਕੇ ਸੰਵਿਧਾਨ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਪਹਿਲੇ ਕੈਸ਼ੀਅਰ, ਜਨਰਲ ਸੈਕਟਰੀ ਦੇ ਪ੍ਰਧਾਨ, ਜਿਹੜੇ 3 ਬੰਦੇ ਸਾਈਨ ਕਰਦੇ ਆ, ਉਹਨਾਂ 'ਚੋਂ ਕੈਸ਼ੀਅਰ ਸਾਹਿਬ ਦੇ ਸਾਈਨ ਬੜੇ ਜ਼ਰੂਰੀ ਹੁੰਦੇ ਸੀਗੇ, ਪ੍ਰਧਾਨ ਜਾਂ ਜਨਰਲ ਸੈਕਟਰੀ 'ਚੋਂ ਕੋਈ ਇੱਕ ਸਾਈਨ ਕਰਦਾ ਸੀਗਾ। ਉਸ ਸਮੇਂ ਮੌਕੇ ਦੇ ਵੇਲੇ ਕੋਈ ਤਰਮੀਮ ਆਈ ਕਿ ਹੁਣ 3 'ਚੋਂ ਕੋਈ 2 ਸਾਈਨ ਕਰ ਸਕਦੇ ਨੇ। ਹੋਰ ਵੀ ਕਾਫੀ ਸਾਰੀ ਤਰਮੀਮਾਂ ਹੋਈਆਂ, 54 ਸਾਲ ਹੈ। ਇਸ ਤਰ੍ਹਾਂ ਸਰਕਾਰਾਂ ਦੇ ਵਿੱਚ, ਕੰਪਨੀਆਂ ਦੇ ਵਿੱਚ ਅਲੱਗ ਅਲੱਗ ਸਮੇਂ 'ਤੇ ਲੋੜ ਮੁਤਾਬਕ ਸੋਧਾਂ ਕੀਤੀਆਂ ਜਾਂਦੀਆਂ ਨੇ, ਕੋਈ ਇਹ ਗੁਨਾਹ ਨਹੀਂ ਹੁੰਦਾ। ਹੁਣ ਵਰਕਿੰਗ ਕਮੇਟੀ ਜਿਹੜੀ 70 ਮੈਂਬਰਾਂ ਦੀ ਹੈ, ਬਹੁਤ ਵੱਡੀ ਇੱਕ ਜ਼ਿੰਮੇਵਾਰ, ਸਭ ਤੋਂ ਪਾਵਰਫੁਲ ਕਮੇਟੀ ਹੁੰਦੀ ਮੈਨੇਜਿੰਗ ਕਮੇਟੀ, ਉਹਨੇ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆ ਦੱਸਿਆ ਕਿ ਹੁਣ ਪ੍ਰਧਾਨ ਦੀ ਇਲੈਕਸ਼ਨ ਕਰਾਓ ਖਾਲੀ, ਕਿਉਂਕਿ ਭਾਰਤ ਦੇ ਵਿੱਚ ਜਿੰਨੀਆਂ ਵੀ ਮੋਸਟ ਸੰਸਥਾਵਾਂ ਨੇਗੀਆਂ ਨੇ, ਸਭ ਦੀ ਪ੍ਰਧਾਨ ਦੀ ਇਲੈਕਸ਼ਨ ਹੈ। ਲੁਧਿਆਣੇ ਦੇ ਵਿੱਚ ਚੈਂਬਰ ਆਫ ਇੰਡਸਟਰੀ ਐਂਡ ਕਮਰਸ਼ੀਅਲ ਅੰਡਰਟੇਕਿੰਗ, ਸਾਹਰੁਖਕਾਰ ਸਿੰਘ ਜੀ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨ ਦੀ ਇਲੈਕਸ਼ਨ ਚੱਲਦੀ ਹੈ। ਇਸ ਤਰ੍ਹਾਂ ਇੱਕ ਹੋਰ ਐਸੋਸੀਏਸ਼ਨ ਹੈ ਜਿਹੜੇ ਮੇਰੇ ਦੋਸਤ ਬੜੇ ਜ਼ੋਰ ਸ਼ੋਰ ਨਾਲ ਅਖਬਾਰਾਂ 'ਚ ਵਿਰੋਧ ਕਰ ਰਹੇ ਨੇ, ਉਹਨਾਂ ਦੀ ਆਪਣੀ ਐਸੋਸੀਏਸ਼ਨ ਦੀ ਇਲੈਕਸ਼ਨ ਹੀ ਪ੍ਰਧਾਨ ਦੀ ਆ। ਸੋ ਅੱਜ ਕੋਈ ਪੋਲੀਟੀਕਲ ਗੱਲ ਨਹੀਂ ਕਰਾਂਗਾ, ਇਲੈਕਸ਼ਨ ਵੇਲੇ ਇਲੈਕਸ਼ਨ ਦੀ ਗੱਲ ਕਰਾਂਗੇ। ਮੌਜੂਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਮੈਂਬਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੋਈ ਵੀ ਗੈਰ ਸੰਵਿਧਾਨਕ ਕੰਮ ਨਹੀਂ ਹੋਏਗਾ। ਜੋ ਸੰਵਿਧਾਨ ਦੇ ਮੁਤਾਬਕ ਤਰਮੀਮ ਹੈਗੀ ਹੈ, ਜੇ ਵਰਕਿੰਗ ਕਮੇਟੀ ਨੇ ਪਾਸ ਕੀਤਾ ਤਾਂ ਉਹ ਜਾਣਾ ਹੈ ਤੁਸੀਂ ਐਕਸਟਰਾ ਜਨਰਲ ਬਾਡੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਤਰਮੀਮ ਜਾਏਗੀ। ਜੇ ਮੈਂਬਰ ਪਾਸ ਕਰਨਗੇ ਤਾਂ ਲਾਗੂ ਹੋਏਗਾ, ਜੇ ਮੈਂਬਰ ਪਾਸ ਨਹੀਂ ਕਰਨਗੇ ਤਾਂ ਮੈਂਬਰਾਂ ਦੀ ਮਰਜ਼ੀ ਹੈ। ਸੋ ਇਹ ਕੋਈ ਪੋਲੀਟੀਕਲ ਗੱਲ ਨਹੀਂ ਕਰਾਂਗਾ, ਸੰਵਿਧਾਨ ਤੋਂ ਬਾਹਰ ਕੋਈ ਕੰਮ ਨਹੀਂ ਹੋਏਗਾ, ਸੰਵਿਧਾਨ ਦੀ ਰਾਖੀ ਕਰਾਂਗੇ। ਹਾਂ, ਜੇ ਖਾਲੀ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੁੰਦੀ ਹੈ ਤਾਂ ਖਿੱਚਾਤਾਨ ਘਟਦੀ ਹੈ ਅਤੇ ਕੰਮ ਕਰਨ ਦੀ ਸਮਰੱਥਾ ਵੱਧਦੀ ਹੈ।
ਇਹ ਮੇਰੀ ਬੇਨਤੀ ਹੈ ਜੀ। ਅੱਛਾ ਤੁਸੀਂ ਮੈਂ ਹੋਰ 2 ਸਾਲ ਦੇ ਵਿੱਚ ਕੋਈ ਆਪਣੇ ਇੱਦਾਂ ਦੀ ਆਪਣੇ ਉਪਲਬਧੀ ਜਿਹੜੀ ਹੋਵੇ, ਆਪਾਂ ਕੋਈ ਅੱਛਾ ਕੰਮ ਕੀਤਾ ਹੋਵੇ 2 ਸਾਲ ਦੇ ਜਿਹੜਾ ਆਪਣਾ ਚਲਾ ਗਿਆ ਟਨਿਊਰ ਜਿਹੜਾ ਹੈਗਾ ਵਾ 2 ਸਾਲ ਹੋਣ ਵਾਲੇ, ਵੀ ਆਪਣਾ ਦਿਨਾਂ ਤੋਂ ਜਿਹੜੀ ਕਿ ਆਪਾਂ ਸਰ ਇਹ ਜਦੋਂ ਇਲੈਕਸ਼ਨ ਆਏਗੀ ਦੱਸਾਂਗੇ ਜੀ। ਇਹ ਬਾਕੀ ਪ੍ਰੈਸ ਨੋਟ ਜਿਹੜਾ ਹੈਗਾ ਇਸ ਤਰ੍ਹਾਂ ਅਖਬਾਰ 'ਚ ਜਾਂ ਦੱਸਣਾ ਚੰਗਾ ਨਹੀਂ ਲੱਗਦਾ। ਹਾਂਜੀ ਹਾਂਜੀ, ਚਾਹੇ ਐਸਆਈ ਦੀ ਲੜਾਈ ਲੱਗੀ, ਆਰ ਸੀ ਐਫ ਦੀ ਲੜਾਈ ਲੜੀ ਹੈ, ਐਕਸਟੈਂਸ਼ਨ ਆਫ ਰਿਫਲੈਕਟਰ ਲੜੀ ਹੈ, ਜਿਹਨੇ ਲੜੀਆਂ ਨੇ ਜਿਹਨੇ ਇਹ ਸਰ ਲੜਕਾਰਾਂ ਸਾਡੀਆਂ ਸਰਕਾਰ ਨਾਲ ਡੇਲੀ ਲੜਾਈ ਹੈ ਜੀ। ਜਿਹੜੀ ਸਰਕਾਰ ਪਾਵਰ 'ਚ ਤੁਹਾਡੇ ਬਾਹਰ ਅਸੀਂ ਦੇਖੇ ਸਰ, ਕੋਈ ਸਾਡੇ ਵਾਸਤੇ ਅਤੇ ਮੈਂਬਰਾਂ ਦੀ ਹੱਕਾਂ ਵਾਸਤੇ ਮੈਂ ਭੁੱਖ ਹੜਤਾਲ 'ਤੇ ਵੀ ਬੈਠੇ ਹਾਂ ਜੀ, ਇਹਦੀ ਕੋਈ ਦਿੱਕਤ ਨਹੀਂ। ਜੋ ਕੰਮ ਹੁੰਦੇ ਨੇ ਮੈਂਬਰਾਂ ਦੇ ਸਾਹਮਣੇ ਹੈ, ਸੋ ਇਹ ਕੋਈ ਪਬਲੀਸਾਈਜ਼ ਕਰਨ ਦੀ ਲੋੜ ਨਹੀਂ। ਜਿਹੜੇ ਕੰਮ ਨਹੀਂ ਕਰਦੇ ਉਹ ਪਬਲੀਸਾਈਜ਼ ਕਰਦੇ ਨੇ, ਤੁਹਾਡਾ ਕੰਮ ਬੋਲਣਾ ਚਾਹੀਦਾ। ਅਖਬਾਰਾਂ 'ਚ ਸ਼ੋਰ ਜਾਂ ਚੈਨਲ 'ਤੇ ਸ਼ੋਰ ਜਾਂ ਉੱਚਾ ਬੋਲ ਕੇ ਜਾਂ ਕਿਸੇ ਬਾਰੇ ਮੰਦਾ ਬੋਲ ਕੇ ਮੈਂਬਰਾਂ ਨੂੰ ਕੁਛ ਨਹੀਂ ਕਹਿੰਦੇ। ਕੰਮ ਕਰੀ ਚੱਲੋ ਧੁੰਨ ਦੇ ਨਾਲ, ਮੈਂਬਰਾਂ ਦੀ ਸੇਵਾ ਕਰਦੇ ਚੱਲੋ। ਮੈਂਬਰਾਂ ਨੂੰ ਸਭ ਪਤਾ ਕਿ ਕੌਣ ਸੇਵਾ ਕਰ ਰਿਹਾ ਅਤੇ ਕੌਣ ਕੀ ਕਰ ਰਿਹਾ। ਮੈਂ ਕਿਸੇ ਦੇ ਖਿਲਾਫ਼ ਨਹੀਂ, ਸੋ ਮੇਰੀ ਤਾਂ ਇੱਕ ਬੜੀ ਕਲੀਅਰ ਗੱਲ ਹੈ ਕਿ ਸੇਵਾ ਹੈ, ਸੇਵਾ ਸਮਝ ਕੇ ਕਰੋ। ਸੇਵਾ ਸਮਝ ਕੇ ਕਰ ਰਹੇ ਹਾਂ, ਮੈਂਬਰਾਂ ਨੂੰ ਬੜੀ ਚੰਗੀ ਪਰ ਜਾਣੂ ਹੈ ਸਾਨੂੰ ਕਿ ਅਸੀਂ ਸੇਵਾ ਕਿੱਦਾਂ ਦੀ ਕਰ ਰਹੇ ਹਾਂ। ਦੇਖੇ ਚੱਲੋ, ਸਾਨੂੰ ਦੱਸਿਆ ਕਿ ਸੇਵਾ ਕਰ ਰਹੇ ਹਾਂ, ਬਾਕੀ ਜਿਹੜਾ ਕੋਈ ਉਤਰਾਓ ਚੜਾਓ ਜਾਂ ਜੋ ਕੋਈ ਉਪਲਬਧੀ ਜਾਂ ਕੁਛ ਵੀ, ਜਾਣੀ ਕਿ ਫੇਰ ਬਦਲ ਹੋਊਗਾ ਸੰਵਿਧਾਨ ਦੇ ਵਿੱਚ ਜਾਂ ਰੂਲ ਐਂਡ ਰੈਗੂਲੇਸ਼ਨ, ਲੋਕਾਂ ਦੇ ਸਾਹਮਣੇ ਆ ਜਾਊਗਾ। ਮੈਂਬਰ ਜਿੰਨੇ ਵੀ ਹੈਗੇ ਆ, ਮੈਂਬਰ ਸਹਿਮਤਾਂ ਨਾਲ ਹੋਣਾ, ਕਹਿੰਦੇ ਮੇਰੇ ਵੱਲੋਂ ਕੁਛ ਨਹੀਂ ਹੈਗਾ, ਮੈਂ ਜਿਹੜੇ ਕੰਮ ਕੀਤੇ ਲੋਕ ਬੋਲਦੇ ਨੇ। ਧੰਨਵਾਦ ਚਾਵਲਾ ਜੀ, ਸਾਨੂੰ ਟਾਈਮ ਦਿੱਤਾ ਤੁਸੀਂ, ਅਸੀਂ ਵੀ ਚੱਲਦੇ ਚੱਲਦੇ ਤੁਹਾਡੇ ਕੋਲ ਖੜ੍ਹ ਗਏ ਅਤੇ ਅਸੀਂ ਗੱਲਾਂ ਕਰ ਲਈਆਂ। ਐਸੋਸੀਏਸ਼ਨ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਤੁਹਾਡਾ ਵੀ ਸਰ, ਓਕੇ।